ਵਧੀਆ ਲੱਗ ਰਿਹਾ ਸਾਨੂੰ ਆਉਣਾ, ਵਧੀਆ ਮਨ ਦੀ ਖੁਸ਼ੀ ਆ ਸਾਡੀ ਇਹ ਪੜ੍ਹਨ ਦੀ। ਹਾਂਜੀ, ਇਹਨਾਂ ਨੂੰ ਉਪਰਾਲਾ ਕੀਤਾ ਜੀ ਤਾਂ ਅਸੀਂ ਵੀ ਆਉਣ ਲੱਗ ਗਏ। ਆਪਦਾ ਬਸ ਮਾੜਾ ਮੋਟਾ ਇੰਨਾ ਕਰ ਲੈਂਦੇ ਹਾਂ, ਪੋਤੀ ਸਿਖਾ ਦਿੰਦੀ ਹੈ ਜੀ ਕੁਛ ਕੁ, ਆਪਦਾ ਇੱਥੇ ਆ ਕੇ ਮੈਡਮਾਂ ਲੱਗ ਜਾਂਦੇ ਨੇ, ਅਸੀਂ ਉੜਾ ਉੜਾ ਜੀ ਸਿੱਖ ਗਿਆ ਉਹਦਾ ਨਾਂ ਪਾ ਲੈਂਦੇ ਹਾਂ। ਸਾਨੂੰ ਕੰਮ ਰੋਟੀ ਪਾਣੀ ਖਾ ਕੇ ਰਾਤ ਨੂੰ ਵੀ ਅਸੀਂ ਘੰਟਾ ਕੰਮ ਕਰਦੇ ਹਾਂ। ਹਾਂਜੀ ਹਾਂ, ਸਕੂਲ ਦਾ ਕੰਮ 10 ਵੀ ਵੱਜ ਜਾਂਦੇ ਨੇ, 9 ਵੀ ਵੱਜ ਜਾਂਦੇ ਜੀ। ਸੁਪਨਾ ਜੀ ਪੜ੍ਹੀ ਜਾਵਾਂਗੇ ਅੱਗੇ, ਜਿੰਨਾ ਸਾਨੂੰ ਆਈ ਜਾਊਗਾ ਇਹ ਪੜ੍ਹਾਉਣਗੇ, ਇਹਨਾਂ ਦੀ ਜੀ ਮਿਹਰਬਾਨੀ ਆ ਸਾਡੇ ਟੀਚਰਾਂ ਦੀ। ਮੇਰਾ ਨਾਮ ਗੁਰਮੀਤ ਕੌਰ ਹੈ ਜੀ। ਪੜ੍ਹਾਈ ਨੂੰ ਦੇਖ ਕੇ, ਸਕੂਲ ਨੂੰ ਦੇਖ ਕੇ ਤੁਹਾਡੇ ਕੀ ਆਉਂਦਾ ਸੀ ਜਦੋਂ ਛੋਟੇ ਹੁੰਦੇ ਸੀ? ਕਦੇ ਸਕੂਲ ਗਏ ਹੋ? ਇੱਕ ਅੱਧੀ ਵਾਰੀ ਗਏ ਹਾਂ ਜੀ, ਫਿਰ ਸਾਨੂੰ ਐਂ ਹੁੰਦਾ ਸੀ ਮੇਰਾ ਭਰਾ ਛੋਟਾ ਜਿਹਾ ਸੀਗਾ ਜੀ, ਉਹਨੂੰ ਖਿਲਾ ਲਈਏ ਜੀ, ਅਤੇ ਬਾਕੀ ਫਿਰ ਘਰ ਦੇ ਕਹਿਣ ਲੱਗੇ ਵੀ ਨਿਆਣੇ ਵੀ ਤੁਸੀਂ ਕੁੜੀਆਂ ਨੂੰ ਨਹੀਂ ਪੜ੍ਹਾਉਣਾ ਹੈਗਾ ਜੀ, ਵੀ ਕੁੜੀਆਂ ਨੇ ਤਾਂ ਕੰਮ ਹੀ ਕਰਨਾ, ਵਿਆਹ ਕਰਕੇ ਤੋਰ ਦੇਣਾ ਆ। ਹਾਂਜੀ, ਕੁੜੀ ਮੁੰਡੇ ਤਾਂ ਪੜ੍ਹਨਗੇ ਜੀ, ਨੌਕਰੀ ਲੱਗਣਗੇ, ਕੁੜੀਆਂ ਨੂੰ ਤਾਂ ਤੋਰ ਹੀ ਦੇਣਾ ਜੀ ਵਿਆਹ ਕਰਕੇ। ਹਾਂਜੀ ਹਾਂਜੀ, ਬਸ ਇਹੀ ਧਾਰਨਾ ਸੀ ਜੀ, ਬਸ ਫਿਰ ਤੁਹਾਨੂੰ ਪਤਾ ਹੀ ਹੈ, ਫਿਰ ਜਦੋਂ ਹਟ ਗਏ ਫਿਰ ਵਿਆਹ ਤਾ ਜੀ, ਹੋਰ ਤਾਂ ਕੀ ਕਰਨਾ ਸੀ ਜੀ, ਹੈਗਾ ਸੀ ਜੀ, ਫਿਰ ਬਾਅਦ 'ਚ ਬਹੁਤ ਪਛਤਾਏ ਜੀ, ਹੁਣ ਤੱਕ ਪਛਤਾਉਂਦੇ ਹੀ ਆ ਰਹੇ ਹਾਂ ਜੀ। ਹੁਣ ਜੀ ਆਪਦਾ ਬਸ ਮਾੜਾ ਮੋਟਾ ਇੰਨਾ ਕਰ ਲੈਂਦੇ ਹਾਂ, ਪੋਤੀ ਸਿਖਾ ਦਿੰਦੀ ਹੈ ਜੀ ਕੁਛ ਕੁ, ਆਪਦਾ ਇੱਥੇ ਆ ਕੇ ਮੈਡਮਾਂ ਲੱਗ ਜਾਂਦੇ ਨੇ, ਅਸੀਂ ਉੜਾ ਉੜਾ ਜੀ ਸਿੱਖ ਗਿਆ ਉਹਦਾ ਨਾਂ ਪਾ ਲੈਂਦੇ ਹਾਂ ਜੀ। ਹਾਂਜੀ, ਬਾਕੀ ਹਾਂਜੀ ਇਹ ਲਾਪਨੇਸ਼ਨ 'ਚ ਪੜ੍ਹਦੀ ਹੈ ਜੀ, ਉਹ ਮੈਂ ਉਹਨੂੰ ਉੜਾਲਾ ਪੜ੍ਹਾ ਦਿੰਦੀ ਹਾਂ ਜੀ, ਉਹ ਮੈਨੂੰ ਏ ਬੀ ਸੀ ਪੜ੍ਹਾ ਦਿੰਦੀ ਹੈ, ਰਾਤ ਨੂੰ ਵੀ ਲੱਗ ਜਾਂਦੀ ਹੈ। ਹਾਂਜੀ, ਟੀਚਰ ਪੋਤੀ ਵਧੀਆ ਟੀਚਰ ਬਣੀ ਕਿ ਜਾਂ ਦਾਦੀ ਬਣੀ? ਵਿਚਾਲੀ ਹੈ ਜੀ, ਕਸਾਰੀ ਚੱਲ ਰਿਹਾ ਜੀ ਕੰਮ। ਹਾਂਜੀ, ਤੁਸੀਂ ਨੇ ਉਹਨੂੰ ਉੜਾਲਾ ਸਿਖਾਇਆ ਤਾਂ? ਹਾਂਜੀ ਹਾਂਜੀ, ਉਹ ਉੜਾਲਾ ਸਿੱਖਦੇ ਨੇ, ਫਿਰ ਉਹ ਰਾਤ ਨੂੰ ਵੀ ਕਲਾਸ ਲਾਉਂਦੀ ਹੈ, ਤੁਸੀਂ ਸਿੱਖ ਜਾ ਸਿੱਖੋ ਜੀ, ਫਿਰ ਮੈਂ ਭੁੱਲ ਜਾਂਦੀ ਹਾਂ, ਫਿਰ ਸਿਖਾਉਂਦੇ ਆ, ਫਿਰ ਭੁੱਲ ਜਾਂਦੇ ਆ। ਉਹ ਤੁਹਾਨੂੰ ਕੀ ਸਿਖਾਉਂਦੀ ਹੈ? ਏ ਬੀ ਸੀ ਜੀ। ਉਰੇ ਉੜਾੜਾ ਸਿੱਖ ਗਏ ਜੀ, ਗਿਣਤੀ ਸਿੱਖ ਗਏ, ਬਾਕੀ ਆਪਦਾ ਨਾਂ ਪਾ ਲੈਂਦੇ। ਛੋਟੀ ਕੌਰ ਜੀ, ਸਾਨੂੰ ਜੀ ਤਿੰਨ ਵਧੀਆ ਹੈ ਜੀ, ਸਾਨੂੰ 3 ਮਹੀਨੇ ਹੋ ਗਏ ਜੀ ਆਇਆ, ਵਧੀਆ ਲੱਗ ਰਿਹਾ ਸਾਨੂੰ ਆਉਣਾ, ਵਧੀਆ ਮਨ ਦੀ ਖੁਸ਼ੀ ਆ ਸਾਡੀ ਇਹ ਪੜ੍ਹਨ ਦੀ। ਹਾਂਜੀ, ਇਹਨਾਂ ਨੂੰ ਉਪਰਾਲਾ ਕੀਤਾ ਜੀ ਤਾਂ ਅਸੀਂ ਵੀ ਆਉਣ ਲੱਗ ਗਏ, ਕਿਹਾ ਵੀ ਤੁਸੀਂ ਆਇਆ ਕਰੋਗੇ? ਹਾਂਜੀ ਆਇਆ ਕਰਾਂਗੇ। ਬਸ ਅਸੀਂ ਆ ਜੀ, ਪਹਿਲਾਂ ਜੀ ਬਸ ਘਰ ਦੀਆਂ ਤੁਹਾਨੂੰ ਪਤਾ ਜੀ ਮਜਬੂਰੀਆਂ ਦਾ, ਕਹਿ ਦਿੰਦੇ ਸੀ ਨਹੀਂ ਲੜਕੀਆਂ ਪੜ੍ਹਾਉਣੀਆਂ, ਹਰਿਆਣੇ ਦੇ ਹਾਂ ਅਸੀਂ, ਜਾਖਲ ਕੋਲ ਰਹਿਣ ਵਾਲੇ, ਉੱਥੇ ਉਹ ਕਹਿੰਦੇ ਹੁੰਦੇ ਸੀ ਵੀ ਨਹੀਂ ਜਾਣਾ ਹੈਗਾ ਸਕੂਲ, ਕੋਈ ਬੱਚੇ ਭਰਾ ਬਥੇਰਾ ਪੜ੍ਹ ਲਏ, ਭਰਾ ਪੜ੍ਹੇ। ਹਾਂਜੀ ਕਹਿਆ ਸੀ, ਫਿਰ ਉਹ ਕਹਿ ਦਿੰਦੇ ਸੀ ਚੱਲ ਕੋਈ ਨਹੀਂ, ਬਸ ਨਹੀਂ ਮੈਂ ਨਹੀਂ ਸੀ ਗਈ, ਹੋਰ ਭੈਣ ਭਾਈ ਗਏ ਸੀ ਸਾਰੇ। ਹਾਂਜੀ ਹਾਂਜੀ ਹਾਂ, ਅੱਜ ਖੁਸ਼ੀ ਹੈ ਜੀ, ਮੈਂ ਦਸਖਤ ਕਰਨ ਲੱਗ ਗਈ, ਹਾਂ ਊੜਾ ਆੜਾ ਸਾਰਾ ਗਿਣਤੀ ਵੀ ਸੌਤ ਕਰ ਲਿਖ ਲੈਂਦੇ ਹਾਂ। ਨਾ ਜੀ ਉੱਥੇ ਤਾਂ ਨਹੀਂ ਗਏ ਹੈਗੇ, ਇੱਥੇ ਤਾਂ ਸਾਨੂੰ ਵਧੀਆ ਲੱਗ ਰਿਹਾ ਸੀ, ਰਾਤ ਨੂੰ ਕੰਮ ਕੁੰਮ ਥੋੜ੍ਹਾ ਬਹੁਤਾ ਜਿਹੜਾ ਸਾਨੂੰ ਕੰਮ ਰੋਟੀ ਪਾਣੀ ਖਾ ਕੇ ਰਾਤ ਨੂੰ ਵੀ ਅਸੀਂ ਘੰਟਾ ਕੰਮ ਕਰਦੇ ਹਾਂ। ਹਾਂਜੀ ਹਾਂ, ਸਕੂਲ ਦਾ ਕੰਮ 10 ਵੀ ਵੱਜ ਜਾਂਦੇ ਨੇ, 9 ਵੀ ਵੱਜ ਜਾਂਦੇ ਨੇ। ਹਾਂਜੀ ਹਾਂ, ਪੋਤਾ ਕਹਿੰਦਾ ਹੈ ਮੰਮੀ ਤੂੰ ਆਪਦਾ ਕੰਮ ਕਰ ਲਿਆ, ਬਹਿ ਜਾਂਦਾ ਮੇਰੇ ਕੋਲ ਆ ਕੇ ਜੀ, ਫਿਰ ਉਹ ਵੀ ਐਵੇਂ ਨਹੀਂ ਆਹ ਕਰਨ ਆਇਆ ਦੱਸ ਦਿੰਦੇ ਨੇ। ਹਾਂਜੀ ਨਾ ਉਸ ਬਹੂ ਮੇਰੀ ਵੀ ਉੱਥੇ ਜਾਂਦੀ ਹੈ, ਟੀਚਰ ਨੇ ਅਕਬਰਪੁਰੇ ਜਾਂਦੀ ਹੈ, ਉਹ ਵੀ ਕਹਿ ਦਿੰਦੀ ਆ ਕੋਈ ਗੱਲ ਨਹੀਂ ਅਸੀਂ ਰਲ ਮਿਲ ਕੇ ਕੰਮ ਨਿਬੇੜ ਕੇ
ਫਿਰ ਅਸੀਂ ਉਹ ਵੀ ਆਏ, ਉਹਨੂੰ ਬੱਚੇ ਨੂੰ ਪੜ੍ਹਾਉਣ ਲੱਗ ਜਾਂਦੀ ਹੈ ਜੀ, ਮੈਂ ਵੀ ਕੋਲੇ ਬਹਿ ਜਾਂਦੀ ਹਾਂ ਉਹਨਾਂ ਦੇ। ਬਸ ਜੀ ਸੁਪਨਾ ਜੀ ਪੜ੍ਹੀ ਜਾਵਾਂਗੇ ਅੱਗੇ, ਜਿੰਨਾ ਸਾਨੂੰ ਆਈ ਜਾਊਗਾ ਇਹ ਪੜ੍ਹਾਉਣਗੇ, ਇਹਨਾਂ ਦੀ ਜੀ ਮਿਹਰਬਾਨੀ ਆ ਸਾਡੇ ਟੀਚਰਾਂ ਦੀ, ਬਹੁਤ ਸੋਹਣਾ ਸਾਨੂੰ ਪੜ੍ਹਾ ਰਹੀਆਂ ਨੇ ਜੀ, ਬਹੁਤ ਸੋਹਣਾ ਸਾਨੂੰ ਵਧੀਆ ਬੋਲਦੇ ਨੇ। ਇਹ ਸਰ ਦੀ ਵੀ ਜੀ ਇਹਨਾਂ ਦੀ ਵੱਡਿਆਂ ਦੀ ਇਹਨਾਂ ਦੀ ਵੀ ਬਹੁਤ ਮਿਹਰਬਾਨੀ ਹੈ, ਇਹਨਾਂ ਨੂੰ ਉਪਰਾਲਾ ਕੀਤਾ ਸਾਡੇ ਵਾਸਤੇ। ਹਾਂਜੀ।